6 7 8 9 10 11 ਪਾਓ ਸ਼ਾਬਾ ਕੁਕੂ ਛੱਡੋ ਬਰੋ ਪਾਇਓ ਜੀ ਵਿੱਚ ਮਕਾਓ ਅਰੇ ਚਾਚਾ ਕੇ ਵਿੱਚ ਪਾ ਨਾ ਹਾਲਾ 1 2 3 4 5 6 7 8 9 10 11 12 13 14 ਭਾਈ ਇੱਕ ਥੈਲੀ ਪਾਸਾਂ 15 ਕਦੇ ਹੋਸਾਂ ਨਹੀਂ ਸਮਝ ਬੜੇ ਥੈਲੀ ਪਾਣੇ ਇਹ ਵੇਖੋ ਜੀ ਮਜ਼ਬੂਤ ਹੈ ਉਹ ਕੋਈ ਜੇ ਇਤਰਾ ਹੀ ਨਹੀਂ ਆਓ ਜੇ ਬਰਫ ਵੀ ਪੈ ਸਕੇ ਬਸ ਇਹਨਾਂ ਕੀ ਸੋਰੀ ਪਾ ਕੇ ਨਹੀਂ ਖਜ਼ਾਨਾ ਨੇ ਕਾ ਕੁਲ ਨਹੀਂ ਕਿ ਕੋਈ ਉਹ ਆਸੀ ਆ ਇਹ ਤੇ ਗੰਦਾ ਹੋਇਆ ਪਾ ਨਾ ਭਜਾ ਟੁੱਟਾ ਪਕੂਲ ਤਾਂ ਆਇਆ ਅਦਨਾ ਹਾਂਜੀ ਸਭ ਕੁਝ ਖਰਾਬ ਹੋ ਗਿਆ ਸੋ ਗੱਲ ਸਮਝ ਨਹੀਂ ਆਉਂਦੀ ਸਾਰੀਆਂ ਜ਼ਿੰਦਾ ਨਾ ਹਾਂ ਇਹ ਅੱਧਾ ਬਰਫ ਯਾਰ ਪਾਸ ਯਾਰ ਹੁਣ ਫਿਲਹਾਲ ਅੱਧਾ ਬਰਫ ਨਾਲ ਭਰੀ ਸੁਨੇ ਤੇ ਅੱਧੀ ਹੋ ਸੁਨੇ ਤਾ ਦੋ ਬਾਕੀ ਕੋਈ ਕਿਸੇ ਤਰਤੀਬ ਕਰੋ ਆਪਣੀ ਤੇ ਕਹਦਾ ਜੋ ਵਾ ਉਹ ਖੜਾ ਤੇ